घर बनाउण दा सुपना हर कोई लैंदा है, चाहे कोई अमीर होवे चाहे कोई गरीब होवे। अपना घर हर एक नूं चंगा लगदा है। घर बनाउण वास्ते सब तो जरूरी वस्तु है इट। कहंदे हन जे घर दीआं इट्टां मजबूत होण तां घर दी मजबूती सालों साल बनी रहिंदी है। आओ असीं इस वीडियो विच तुहानूं दिखाउने हां कि जिन्हां इट्टां नाल तुहाडा घर बनदा है ਉਹ ਇੱਟਾਂ किस तरह ਤਿਆਰ ਹੁੰਦੀਆਂ ਹਨ। ਇੱਟਾਂ ਬਣਾਉਣ ਵਾਲੀ ਜਗ੍ਹਾ ਨੂੰ ਇੱਟਾਂ ਦਾ ਭੱਠਾ ਕਿਹਾ ਜਾਂਦਾ ਹੈ। ਇਹ ਇੱਟਾਂ ਕੋਲੇ ਅਤੇ ਮਿੱਟੀ ਤੋਂ ਤਿਆਰ ਹੁੰਦੀਆਂ ਹਨ। ਮਿੱਟੀ ਨੂੰ ਥੱਪ ਕੇ ਪਹਿਲਾਂ ਕੱਚੀ ਇੱਟ ਬਣਾ ਲਈ ਜਾਂਦੀ ਹੈ ਅਤੇ ਉਸ ਨੂੰ ਜਿਵੇਂ ਤੁਸੀਂ ਦੇਖ ਰਹੇ ਹੋ ਇਹ ਭੱਠਾ ਬਣਿਆ ਹੋਇਆ ਹੈ। ਭੱਠਾ ਇਸ ਤਰ੍ਹਾਂ ਦਾ ਹੁੰਦਾ ਹੈ, ਉੱਤੇ ਚਿਮਣੀ ਲੱਗੀ ਹੁੰਦੀ ਹੈ। ਜਿਹੜਾ ਉਸ ਦਾ ਧੂੰਆਂ ਹੈ ਉਹ ਬਹੁਤ ਉੱਤੇ ਚਲੇ ਜਾਂਦਾ ਹੈ ਤਾਂ ਜੋ ਜਿਹੜਾ ਵਾਤਾਵਰਨ ਹੈ ਉਹ ਜ਼ਿਆਦਾ ਪ੍ਰਦੂਸ਼ਣ ਨਾ ਹੋ ਸਕੇ। ਇਸ ਤਰ੍ਹਾਂ ਜਿਹੜੀ ਭੱਠੇ ਦੀ ਬਾਹਰੋਂ ਲੁੱਕ ਹੁੰਦੀ ਹੈ, ਜਿਵੇਂ ਤੁਸੀਂ ਦੇਖ ਰਹੇ ਹੋ ਪੌੜੀਆਂ ਲੱਗੀਆਂ ਹੋਈਆਂ, ਇਹ ਇੱਟਾਂ ਦਾ ਭੱਠਾ ਹੈ। ਇਹਦੇ ਅੰਦਰ ਜਿਹੜੀ ਇੱਟ ਹੈ ਉਹ ਤਿਆਰ ਹੁੰਦੀ ਹੈ। ਇਹਦੇ ਵਿੱਚ ਜਿਹੜੀ ਹੈ ਇੱਟਾਂ ਨੂੰ, ਕੱਚੀਆਂ ਇੱਟਾਂ ਨੂੰ ਰੱਖ ਦਿੱਤਾ ਜਾਂਦਾ। ਇਹ ਤੁਸੀਂ ਪੱਕੀਆਂ ਕੁਛ ਇੱਟਾਂ ਦੇਖ ਰਹੇ ਹੋ ਭੱਠੇ ਦੇ ਵਿੱਚ इस तरीके नाल इट तैयार होंदी है। पर आ देखो भट्ठे दे उत्ते चलते हाँ जदों विच इट्टां रख दित्तियां जांदियां थप के, उस तो बाद की कीता जांदा है। जिवें तुसीं आ मजदूर देख रहे हो इस वेले लग्या होया, इहदे हत्थ दे विच एक खूंची है जिहदे नाल इह बंकरां दे आ खोल रहा है। असीं कैमरामैन नूं कहांगे कि तुहानूं नेड़े तो दिखाण। तुसीं देखो बंकर दे विच असीं दिखाण दी कोशिश कर रहे हाँ। इहदे विच लाल कलर दीयां जिहड़ियां तुहानूं दिख रहीआं हन आ इट्टां पईआं हन। ये इट्टां बहुत ज़्यादा जिहड़ियां टैंपरेचर है उहदे उत्ते ਤਿਆਰ ਹੁੰਦੀ ਹੈ, ਨੀਚੇ ਅੱਗ ਬਲ ਰਹੀ ਹੁੰਦੀ ਹੈ। ਦੇਖੋ ਤੁਸੀਂ ਕਿਸ ਤਰ੍ਹਾਂ ਜਿਹੜਾ ਅੰਦਰ ਲਾਵਾ ਇਸ ਵੇਲੇ ਚੱਲ ਰਿਹਾ ਹੈ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਤੁਹਾਨੂੰ ਨੇੜੇ ਤੋਂ ਹੋਰ ਦਿਖਾ ਸਕੀਏ, ਪਰ ਕਈ ਵਾਰ ਜਿਹੜਾ ਐਟਮੋਸਫੇਅਰ ਨਹੀਂ ਸਾਥ ਦਿੰਦਾ, ਇੰਨਾ ਕਲੀਅਰ ਨਹੀਂ ਦਿਖਾਇਆ ਜਾ ਸਕਦਾ ਹੁੰਦਾ। ਪਰ ਫਿਰ ਵੀ ਸਾਡੀ ਹਿੰਮਤ ਹੈ ਕਿ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਨੂੰ ਦਿਖਾ ਸਕੀਏ ਜਿਹੜੀ ਇਹ ਇੱਟ ਹੈ ਕਿੱਦਾਂ ਬਣਦੀ ਹੈ। ਇਹ ਭੱਠੇ ਦੇ ਉੱਤੇ ਦਾ ਨਜ਼ਾਰਾ ਜਿਹੜਾ ਤੁਸੀਂ ਦੇਖ ਰਹੇ ਹੋ। ਇੱਦਾਂ ਜਿਹੜੀਆਂ ਇੱਟਾਂ ਹੈਗੀਆਂ ਉਹ ਤਿਆਰ ਕੀਤੀਆਂ ਜਾਂਦੀਆਂ। ਬਾਰ-ਬਾਰ ਜਿਹੜਾ ਹੈਗਾ ਉਸ ਨੂੰ ਚੈੱਕ ਕੀਤਾ ਜਾਂਦਾ ਵੀ ਇੱਟ ਜਿਹੜੀ ਹੈਗੀ ਹੈ ਉਹਦੇ ਵਿੱਚ ਕੋਲੇ ਤਾਂ ਨਹੀਂ ਪਾਉਣੇ ਹੈਗੇ। ਡਰਮਾਂ ਦੇ ਵਿੱਚ ਕੋਲੇ ਰੱਖੇ ਹੋਏ ਆ। ਆ ਦੇਖੋ ਕੋਸ਼ਿਸ਼ ਹੋਰ ਕਰ ਰਹੇ ਕਿ ਤੁਹਾਨੂੰ ਹੋਰ ਨੇੜੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰੀਏ। ਇਹ ਵਿੱਚ ਇੱਟਾਂ ਜਿਹੜੀਆਂ ਹੈਗੀਆਂ ਚਿਣਕੇ ਰੱਖੀਆਂ ਹੋਈਆਂ ਹੈਗੀਆਂ ਅਤੇ ਇਹ ਇੱਕ ਟਾਈਮ ਦੇ ਵਿੱਚ ਤਕਰੀਬਨ ਕੋਈ 4-5 ਲੱਖ ਜਿਹੜੀ ਇੱਟ ਹੈ ਉਹ ਤਿਆਰ ਹੁੰਦੀ ਹੈ। ਇੱਟ ਨੂੰ ਤਿਆਰ ਹੋਣ ਦੇ ਲਈ ਘੱਟੋ ਘੱਟ 15 ਤੋਂ 20 ਦਿਨ ਦਾ ਸਮਾਂ ਲੱਗਦਾ ਹੈ। ਉਸ ਤੋਂ ਬਾਅਦ ਇੱਟਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਕੁਆਲਿਟੀਆਂ, ਕੋਈ ਅੱਬਲ ਹੈ, ਕੋਈ ਥੋੜ੍ਹੀ ਡੌਮ ਇੱਟ ਆ ਜਾਂਦੀ ਹੈ, ਕੋਈ ਥੋੜ੍ਹੀ ਪੀਲੀ ਇੱਟ ਆ ਜਾਂਦੀ ਹੈ। ਅਤੇ ਇਹ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜੀਆਂ ਹੈਗੀਆਂ ਸਰਕਾਰੀ ਬਿਲਡਿੰਗਾਂ ਹੋ ਗਈਆਂ ਜਾਂ ਪ੍ਰਾਈਵੇਟ ਮਕਾਨ ਹੋ ਗਏ, ਉਹਨਾਂ ਦੇ ਬਣਨ ਲਈ ਭੇਜੇ ਜਾਂਦੇ। ਉੱਪਰ ਦਾ ਨਜ਼ਾਰਾ ਦੇਖੋ ਤੁਸੀਂ ਕਿਸ ਤਰ੍ਹਾਂ ਦਾ, ਥਾਂ-ਥਾਂ 'ਤੇ ਕੋਲੇ ਰੱਖੇ ਹੋਏ ਆ। ਹੱਥ ਦੇ ਵਿੱਚ ਉਹਨਾਂ ਨੇ ਖੂੰਚੀਆਂ ਫੜੀਆਂ ਹੋਈਆਂ ਜਿਨ੍ਹਾਂ ਦੇ ਨਾਲ ਕਿ ਕੋਲੇ ਪਾਏ ਜਾਂਦੇ ਆ। ਦੇਖੋ ਕਿਸ ਤਰ੍ਹਾਂ ਬਾਰ-ਬਾਰ ਉਹਨੂੰ ਖੋਲ੍ਹਿਆ ਜਾਂਦਾ, ਦੇਖਿਆ ਜਾਂਦਾ ਕਿ ਕੋਲੇ ਦੀ ਲੋੜ ਹੈ। ਸੇਕਾ ਵਧਾਉਣ ਵਾਸਤੇ ਬਾਰ-ਬਾਰ ਕੋਲੇ ਪਾ ਦਿੱਤੇ ਜਾਂਦੇ ਨੇ, ਉਤੋਂ ਢੱਕ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਜਿਹੜਾ ਹੈਗਾ ਬਹੁਤ ਮਤਲਬ ਤੇਜ਼ੀ ਦੇ ਨਾਲ ਜਿਹੜਾ ਤਾਪਮਾਨ ਹੈ ਉਹਦੇ 'ਚ ਬੜੋਤਰੀ ਹੁੰਦੀ ਹੈ। ਨੀਚੇ ਜਿਹੜੀ ਇੱਟ ਹੈ ਉਹ ਪੂਰੀ ਤਰ੍ਹਾਂ ਲਾਲ ਹੋ ਕੇ ਤਿਆਰ ਹੋ ਜਾਂਦੀਆਂ ਨੇ। ਅਤੇ ਇਹ ਇੱਟਾਂ ਜਿਹੜੀਆਂ ਹਨ ਤਕਰੀਬਨ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਹੈ ਤਕਰੀਬਨ ਜਿਹੜੀਆਂ 15 ਤੋਂ 20 ਦਿਨ ਦੇ ਵਿੱਚ ਮਤਲਬ ਇਹ ਤਿਆਰ ਹੁੰਦੀਆਂ। ਅਤੇ ਇਹ ਇੱਟਾਂ ਬਣਨ ਤੋਂ ਬਾਅਦ ਇਸ ਤਰ੍ਹਾਂ ਇੱਟਾਂ ਤਿਆਰ ਹੋ ਜਾਂਦੀਆਂ ਅਤੇ ਇਹ ਸਾਰੀਆਂ ਦੀਆਂ ਸਾਰੀਆਂ ਇੱਟਾਂ ਟਰਾਲੀਆਂ ਅਤੇ ਟਰੱਕਾਂ ਰਾਹੀਂ ਤੁਹਾਡੇ ਘਰ ਤੱਕ ਪਹੁੰਚ ਜਾਂਦੀਆਂ ਹਨ।